हाँ जी, तो अज असी चले हाँ नैनीताल या परीताल, बट हजे साडा डिसाइडेड नहीं गा, तो असी घरों निकल पे हाँ। तो जिमनी लैके चले हाँ, अज घरों निकल आए हाँ। तो असी अजे एक बंदे चकना हाँ, आ साडे जग्गू भाजी, आ साडे डैम्पी भाजी, आ असी खुद हाँ, तुसी मैनू तो जानते ही हो फिर चंगी तरह। तो साडे एक नवें भाजी ने, उन्हां नाल मिलाने हाँ तुहानू। तो अज अपना या तो नैनीताल या परीताल तुहानू कराने दर्शन, सोहनिया सोहनिया क्या बोला तूने लोकेशन दे, ते मिलते हैं जल्दी। हाँ जी, चक लिया असी अपना चौथा बंदा। हाँ जी संडी भाजी, आ साडे संडी भाजी ने, ते असी हल्द्वानी दे जंगल, हल्द्वानी का जंगल आ, बहुत सोहना व्यू आ। अज मौसम बड़ा सैट आ, अपना बारिश का मौसम आ, ते बदल होए आ, ना धुप ना कुछ, बहुत गजब, बहुत ही सोहना हो रखा मौसम अच्छ। तो सानू इतों कोई अपना घंटा डेढ़ लगना आ परीताल का बनाया आ, असी पहला भीमताल, भीमताल तो अगर परीताल जावे, तो सारे जने इंजॉय कर रहे हैं पूरा। हाँ जी जग्गू भाजी, इंजॉय होया फिर आज जो इन्हें रोड बनाए ने, इन्ना इंजॉय वधिया कराता। हाँ जी जग्गू भाजी ठीक है फिर, सैट है कम। हाँ जी डंपी भाजी आ रहा मजा, सैट हो गया। हाँ सैंडी भाजी ठीक है, मजा आ गया। चलो हाँ जी, असी अद्धे राह पहुँच चुके हैं, तो इंजॉय कर रहे हैं सारे। आ भाई साहब हैलो, किदा फिर आ रहा मज़ा। आ एक लोकेशन देखी ही, बड़ा सोहना व्यू है इत्थे। आप पहुंच गए जी असी भीमताल, क्या लेक आ भीमताल दी, फुल टू नज़ारा आ रहा पूरा, गजब मौसम आ, ठंडी ठंडी हवा चलन दी है। हुणे विखाने आ तुहानू सारे नज़ारे आ रहे पूरे, बल्ले बल्ले होई पई है। हाँ फिर आ रहे मजे, आ रहे स्वाद किदा फिर। हाँ वे डंपी भा की खाना है, देखो नाशपतियां दा इन्हां दा बूटा भरिया पिया, बिलकुल ऐ लद्दिया पिया बूटा इन्हां दा। इन्होंने मतलब ग्रीनरी वगैरह बड़ी मेनटेन करके रखी हुई है, फुल वगैरह लाए आ, ते मतलब बहुत सोहना बनाया होया इन्हां, बिल्कुल पार्किंग वगैरह वॉशरूम वगैरह सब हैगे आ इन्हां कोल, बिल्कुल रोड दे नाल ही आ, पार्किंग भी खुली डुली आ, ते बहुत सोहना व्यू आ इत्थों। तुसीं अंदर भी बह सकते हैं, तो इन्होंने ओपन भी बनाया होया है। आ जी इतों ट्रैक आ जिहड़ी लोकेशन ते असीं जाणा आ, ते आ सोहना जिहा पुल बणिया इधर, ग्रीनरी ऐ बिल्कुल सिरा कम आ इत्थे, ते आ नदी च पानी आ काफ़ी, तुहानू पानी दी आवाज़ सुणदी होणी आ, मेरी आवाज़ दबी जाणी हुण पानी करके। आ लोकेशन है,
ਅਸੀਂ ਜਾ ਰਹੇ ਹਾਂ। ਹਾਂਜੀ ਕੀ ਰਿਪੋਰਟ ਆ ਇੱਥੋਂ ਕਰਨਾ ਆਪਾਂ ਕਰੋਸ ਹੈਂ? ਹਾਂਜੀ ਭਾਅ ਜੀ ਕਰ ਲਓਗੇ ਕਰੋਸ? ਹਾਂਜੀ ਉਹ ਸੈਂਡੀ ਵੀਰੇ ਹੋ ਜਾਏਗਾ ਕਰੋਸ ਕਰੋਗੇ? ਹੋ ਜਾਏਗਾ। ਆਹ ਲੋਕੇਸ਼ਨ ਆ ਜੀ, ਅਸੀਂ ਇੱਥੋਂ ਕਰੋਸ ਕਰਕੇ ਉਹ ਪਰਲੇ ਪਾਰ ਜਾਣਾ ਆ, ਉੱਧਰ ਅਗਲੇ ਬੰਨੇ ਲੋਕੇਸ਼ਨ ਆ। ਕਿਤੇ ਉੱਥੇ ਜਾਣਾ ਨਾ ਆਪਾਂ ਅੰਦਰ ਜਾਣਾ ਆ, ਉਹ ਪਹਾੜ ਦੇ ਵਿੱਚ ਜਾਣਾ। ਉਹ ਜਿਹੜੇ ਦੋ ਪਹਾੜ ਨੇ, ਇੱਕ ਆਹ ਪਹਾੜ ਆ ਇੱਕ ਉਹ ਪਹਾੜ ਆ, ਉਹ ਪਹਾੜ ਦੇ ਵਿੱਚ ਜਾਣਾ ਆ ਅਸੀਂ ਉੱਧਰ ਨੂੰ। ਅਤੇ ਬਾਕੀ ਅਸੀਂ ਕਰੋਸ ਕਰ ਲਈਏ ਫਿਰ ਦਿਖਾਉਂਦੇ ਹਾਂ ਤੁਹਾਨੂੰ। ਥੋੜ੍ਹਾ ਜਿਹਾ ਟਾਸਕ ਔਖਾ ਲੱਗਦਾ ਆ ਬਟ ਅਸੀਂ ਕਰਾਂਗੇ। ਕਰ ਲਓਗੇ ਭਾਅ ਜੀ ਪਾਰ? ਕਿੱਥੋਂ ਕਰੀਏ? ਪਾਣੀ ਦਾ ਪ੍ਰੈਸ਼ਰ ਕਾਫੀ ਤੇਜ਼ ਹੈ ਯਾਰ, ਅੱਗੇ ਮੈਨੂੰ ਘੱਟ ਲੱਗ ਰਿਹਾ ਮੇਰੇ ਹਿਸਾਬ ਨਾਲ। ਆਪਾਂ ਇੱਥੋਂ ਨਾਲੋਂ ਨਾਲ ਹੋ ਕੇ ਚੱਲੀਏ, ਉੱਥੋਂ ਕਿਤੋਂ ਕਰੋਸ ਕਰੀਏ। ਉੱਥੋਂ ਰਾਹ ਠੀਕ ਨਹੀਂ ਗਾ, ਪਾਣੀ 'ਚੋਂ ਨਿਕਲਣ ਦਾ ਮਾਹੌਲ ਹੈ ਨਹੀਂ ਗਾ। ਹੁਣ ਲੋਕਲ ਪਿੰਡ ਵਾਲਿਆਂ ਕਿਹਾ ਆ ਆਹ ਜਿਹੜਾ ਪੁਲ ਆ ਇਹ ਕਰੋਸ ਕਰਕੇ ਅਤੇ ਅਸੀਂ ਉੱਤੋਂ ਨਿਕਲ ਕੇ ਫਿਰ ਇੱਧਰੋਂ ਜਾ ਸਕਦੇ ਹਾਂ। ਅਸੀਂ ਚੱਲ ਗਏ ਹਾਂ ਪੁੱਠੇ ਰਾਹ। ਸਾਡੇ ਸੈਂਡੀ ਭਾਅ ਜੀ ਨੇ ਦੱਸਿਆ ਪਿੱਛੇ ਜਿਹੜੇ ਆ ਰਹੇ ਆ ਕਹਿੰਦੇ ਇੱਧਰੋਂ ਹੀ ਰਾਹ ਹੈਗਾ। ਆਹ ਕਾਫੀ ਪੁਰਾਣਾ ਪੁਲ ਬਣਿਆ ਆ, ਹੁਣ ਇੱਥੋਂ ਦੱਸਿਆ ਉਹਨਾਂ ਰਾਹ, ਉੱਤੋਂ ਘੁੰਮ ਕੇ ਫਿਰ ਅਸੀਂ ਜਾਣਾ ਉਤਲੇ ਬੰਨੇ, ਉੱਤੇ ਚੜ੍ਹ ਕੇ ਇੱਥੇ ਉੱਤੇ ਚੜ੍ਹਾਈ ਚੜ੍ਹ ਕੇ ਉੱਥੋਂ ਫਿਰ ਥੱਲੇ ਉੱਤਰ ਕੇ ਫਿਰ ਇੱਧਰ ਨੂੰ। ਆਹ ਚੈੱਕ ਕਰੋ ਵਿਊ, ਆਹ ਇੱਧਰ ਚੈੱਕ ਕਰੋ, ਪੁਲ ਪੂਰਾ ਹਿਲਦਾ ਪਿਆ ਇਸ ਟਾਈਮ, ਸਸਪੈਂਸ਼ਨ ਬ੍ਰਿਜ ਆਏ। ਅਤੇ ਹੁਣ ਅਸੀਂ ਅੱਗੇ ਜਾਂਦੇ ਹਾਂ, ਵਿਖਾਉਂਦੇ ਹਾਂ ਤੁਹਾਨੂੰ, ਬਹੁਤ ਸੋਹਣਾ ਵਿਊ ਆ ਇੱਧਰ ਨੂੰ। ਲੋਕੇਸ਼ਨ ਬਹੁਤ ਸੋਹਣੀ ਆ ਜਿੱਥੇ ਅਸੀਂ ਜਾ ਰਹੇ ਹਾਂ, ਅਗਰ ਉੱਥੇ ਤੱਕ ਪਹੁੰਚ ਗਏ ਇੱਥੇ ਲੋਕਲ, ਅਤੇ ਇਹੀ ਕਹਿ ਰਿਹਾ ਕਿ ਮੀਂਹ ਪਿਆ ਹੋਇਆ ਅਤੇ ਪ੍ਰੈਸ਼ਰ ਬਹੁਤ ਆ। ਮੈਂ ਇੱਥੇ ਬੋਰਡ ਲਾਇਆ ਕਿ ਬਾਹਰੀ ਵਿਅਕਤੀਓ ਕਾ ਗਾਓ ਮੈਂ ਪ੍ਰਵੇਸ਼ ਕਰਨਾ ਮਨਾ ਹੈ, ਪਾਏ ਜਾਣੇ ਪਰ ਵਿਅਕਤੀ ਦੁਆ ਦੰਡ ਯੋਗ ਹੋਗਾ ਜਾਂ ਕੁਛ ਵੀ ਲਿਖਿਆ। ਬੋਰਡ ਪੜ੍ਹਨ ਤੋਂ ਬਾਅਦ ਕਿਸੇ ਦੀ ਹਿੰਮਤ ਨਹੀਂ ਪੈਂਦੀ, ਹਾਂ ਬਈ ਜਾਣਾ ਪਿੰਡ 'ਚ, ਆਹ ਸਾਹਮਣੇ ਪਿੰਡ ਆ, ਸੈਂਡੀ ਗਿਆ ਪਤਾ ਕਰਨ, ਸੈਂਡੀ ਪਤਾ ਕਰਦਾ ਫਿਰ ਜਾਵਾਂਗੇ ਕੀ ਬਣਦਾ। ਉਹਨਾਂ ਬੜਾ ਤਕੜਾ ਬੋਰਡ ਲਾਇਆ ਕਿ ਬਾਹਰ ਦਾ ਬੰਦਾ ਇੱਥੇ, ਅਤੇ ਅਸੀਂ ਵੜਤੇ ਆਏ ਹਾਂ, ਹੁਣ ਦੇਖਦੇ ਹਾਂ ਕੀ ਬਣਦਾ, ਕੀ ਕਹਿੰਦੇ ਨੇ ਭਲਾ। ਅਤੇ ਅਗਰ ਜਾਣ ਦਿੱਤਾ ਤਾਂ ਫਿਰ ਜਾਂਦੇ ਹਾਂ ਤੁਹਾਨੂੰ ਅੱਗੇ। ਅਤੇ ਛੋਟਾ ਜਿਹਾ ਪਿੰਡ ਆ, ਹੁਣ 10-12 ਘਰ ਹੋਣੇ ਨਾ ਸ਼ਾਇਦ, 10-12 ਘਰ ਆ। ਅਤੇ ਇਹਨਾਂ ਸਾਫ਼ ਸਾਫ਼ ਬੋਰਡ ਲਾਇਆ ਕਿ ਬਾਹਰ ਦਾ ਬੰਦਾ ਨਹੀਂ ਦੇਖਣਾ ਚਾਹੀਦਾ। ਨਹੀਂ ਪੈ ਗਏ ਸੀ ਅੱਗੋਂ? ਆਪਣਾ ਸਾਰਾ ਸਿਸਟਮ ਕਰਦੇ ਪਿੰਡ ਦੇ ਅੰਦਰ ਅੰਦਰ ਹੀ ਕਰ ਦਿੰਦੇ ਹੋਣੇ ਸਾਰਾ, ਇਹ ਕਿਸੇ ਦੇ ਪਿੰਡ ਵੜਦੇ ਵੀ ਨਹੀਂ ਹੋਣੇ ਫਿਰ ਹਿਸਾਬ ਨਾਲ ਜਾ ਕੇ। ਸੰਡੀ ਮਾਰਿਆ ਤੇ ਨੀ ਤੈਨੂੰ? ਦੂਜੀ ਵਾਰੀ ਨਾ ਹੋ ਗਈ ਹੈ, ਹੁਣ ਇੱਦਾਂ ਆ, ਉਹ ਬੰਦਾ ਮਿਲਿਆ ਸਾਨੂੰ ਉੱਤੇ, ਉਹ ਸਾਨੂੰ ਕਹਿੰਦਾ ਜੀ ਇੱਥੋਂ 8 ਕਿਲੋਮੀਟਰ ਅੱਗੇ ਜਾਓ, ਉੱਥੋਂ ਉੱਥੇ ਗੱਡੀ ਦੀ ਪਾਰਕਿੰਗ ਹੈਗੀ, ਉੱਥੇ ਤੁਸੀਂ ਲਾਥੋ, ਤੁਸੀਂ ਆ ਸਕਦੇ ਹੋ ਈਜ਼ੀਲੀ। ਉੱਥੋਂ 1 ਕਿਲੋਮੀਟਰ ਦਾ ਟਰੈਕ ਆ ਅਤੇ ਇੱਥੋਂ ਅਰਾਊਂਡ ਕੋਈ 3-4 ਕਿਲੋਮੀਟਰ ਦਾ ਟਰੈਕ ਪੈਂਦਾ ਆ ਜਿੱਥੇ ਅਸੀਂ ਜਾਣਾ ਆ। ਅਤੇ ਹੁਣ ਉੱਥੇ ਜਾ ਕੇ ਦੇਖਦੇ ਹਾਂ ਕੀ ਸੀਨ ਬਣਦਾ ਆ। ਅਸੀਂ ਉੱਥੇ ਆ ਗਏ ਹਾਂ ਪੁਲ 'ਤੇ ਜਿੱਥੇ ਇਹਨਾਂ ਬਾਹਰ ਬੋਰਡ ਲਾਇਆ ਹੋਇਆ ਕਿ ਹਾਂ ਬਈ ਬਾਹਰ ਦੇ ਵਿਅਕਤੀਆਂ ਲਈ ਇੱਥੇ ਪ੍ਰਵੇਸ਼ ਜਿਹੜਾ ਉਹ ਵਰਜਿਤ ਹੈ। ਆਹ ਦੇਖੋ, ਬਾਕੀ ਆਹ ਲੋਕੇਸ਼ਨ ਉਂਝ ਵੀ ਆਪਣੇ ਆਪ 'ਚ ਬਹੁਤ ਸੋਹਣੀ ਆ। ਇੱਥੇ ਆ ਸਟੇਅ ਕਰਨ ਦਾ ਹੈਗਾ ਆ, ਅਗਰ ਤੁਸੀਂ ਨਾਈਟ ਸਪੈਂਡ ਕਰਨੀ ਆ ਇੱਥੇ ਤਾਂ ਤੁਸੀਂ ਈਜ਼ੀਲੀ ਆ ਕੇ ਇੱਥੇ, ਪਹਿਲਾਂ ਪਰ ਤੁਹਾਨੂੰ ਪ੍ਰੀ ਬੁਕਿੰਗ ਕਰਾਉਣੀ ਪੈਣੀ ਆ। ਅਤੇ ਉਹ ਸਾਹਮਣੇ ਵੀ ਹੈਗੇ ਆ ਸਟੇ, ਉਸ ਜਗ੍ਹਾ ਉੱਥੇ ਵੀ ਰੁਕ ਸਕਦੇ ਆ ਤੁਸੀਂ ਆ ਕੇ। ਅਤੇ ਉਂਝ ਲੋਕੇਸ਼ਨ ਬਹੁਤ ਪਿਆਰੀ ਆ। ਹਾਂਜੀ ਫਿਰ ਅਸੀਂ ਉੱਧਰ ਗਏ ਸੀਗੇ ਅਤੇ ਉੱਧਰ ਵੀ ਸਾਨੂੰ ਬੰਦੇ ਮਿਲੇ ਆ, ਉਹਨਾਂ ਮਨਾ ਕਰਤਾ, ਉਹ ਕਹਿੰਦੇ ਬਹੁਤ ਪਾਣੀ ਚੜਿਆ ਹੋਇਆ ਉੱਤੇ ਅਤੇ ਤੁਸੀਂ ਪਰੀਤਾਲ ਨਹੀਂ ਪਹੁੰਚ ਸਕਦੇ। ਅਤੇ ਅਸੀਂ ਫਿਰ ਪਲਾਨ ਕੈਂਸਲ ਕਰਕੇ ਹੁਣ ਚੱਲੇ ਹਾਂ ਨਕੁਚੀਆ ਤਾਲ ਹੈ ਨਾ, ਨਕੁਚੀਆ ਤਾਲ ਚੱਲੇ ਹਾਂ ਅਤੇ ਉੱਥੇ ਜਾ ਕੇ ਤੁਹਾਨੂੰ ਖਾਂਦੇ ਹਾਂ। ਵੀ ਲੋਕੇਸ਼ਨ ਬਹੁਤ ਸੋਹਣੀ ਆ ਅਤੇ ਬਾਕੀ ਆਹ ਚੈੱਕ ਕਰੋ, ਅਸੀਂ ਹੁਣ ਵਾਪਸੀ ਨਕੁਚੀਆ ਤਾਲ ਚੱਲੇ ਹਾਂ, ਫਿਰ ਉਦੋਂ ਬਾਅਦ ਭੀਮ ਤਾਲ ਜਾਵਾਂਗੇ।
ਤੇ ਸਾਡਾ ਪਰੀਤਾਲ ਦਾ ਪਲਾਨ ਸੀ ਵੈਸੇ ਬਟ ਉਹ ਰਾਤੀ ਪਿਆ ਇੱਥੇ ਮੀਂਹ ਬਹੁਤ ਤੇ ਮੌਸਮ ਹੁਣ ਵੀ ਬਣਿਆ ਹੋਇਆ ਤੇ ਉਹਨਾਂ ਸਾਫ ਮਨਾ ਕਰਤਾ ਕਿ ਉੱਧਰ ਜਾਣ ਦਾ ਨਹੀਂ ਹੈਗਾ ਅਗਲੀ ਵਾਰ ਕਰਾਂਗੇ ਅਤੇ ਅਗਲੀ ਵਾਰੀ ਕਵਰ ਕਰਾਂਗੇ ਉਹਨੂੰ ਤੇ ਲੋਕੇਸ਼ਨ ਬਹੁਤ ਅਲਟੀਮੇਟ ਆ ਤੇ ਉਹ ਛੱਡਾਂਗੇ ਨਹੀਂ ਅਗਲੀ ਵਾਰੀ ਜ਼ਰੂਰ ਆਵਾਂਗੇ ਉਹਨਾਂ ਥੋੜ੍ਹਾ ਬਰਸਾਤ ਦਾ ਮੌਸਮ ਖਤਮ ਹੋ ਜੇ ਤੇ ਫਿਰ ਆਉਂਦੇ ਹਾਂ ਫਿਰ ਵਿਖਾਵਾਂਗੇ ਬਾਕੀ ਹੁਣ ਤੁਹਾਨੂੰ ਨਕੁਚੀਆ ਤਾਲ ਜਾ ਕੇ ਦਿਖਾਉਂਦੇ ਹਾਂ ਉੱਥੇ ਦੀ ਲੋਕੇਸ਼ਨ